ਜੀ ਸਾਰੇ ਦੋਸਤਾਂ ਨੂੰ ਬੜਾ ਹੀ ਗਿਲਾ ਸੀ ਅਤੇ ਮੇਰੇ ਕੋਲ ਪੀੜੀ ਟੁੱਟ ਗਈ ਹੈ ਹੁਣ ਤਾਂ ਨਹੀਂ ਨਾ ਗਿਲਾ ਕਰ ਮੇਰੀ ਪੀੜੀ ਬਿਲਕੁਲ ਠੀਕ ਨਵੀਂ ਠੀਕ ਅੱਛਾ ਜੀ ਕੀ ਹਾਲ ਚਾਲ ਹੈ ਠੀਕ ਠਾਕ ਹੋ ਮੇਰੇ ਸਾਰੇ ਠੀਕ ਠਾਕ ਹੋਵੇ ਅਸਲਾਮੁਅਲੈਕੁਮ ਭੁੱਲ ਗਈ ਸਮੇਂ ਦੋ ਜੀ ਸਿਰ ਕੱਪੜੇ ਧੋਣ ਲੱਗੇ ਸਾਨੂੰ ਕਿਹਾ ਕਿ ਉਹਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਲਈ ਜੀ ਖਰਾਬ ਹੋ ਹੱਥ ਵੀ ਛਿਲ ਛੁਲ ਦਿੰਦਾ ਗਾ ਪਰ ਮੈਂ ਕੀ ਕਰਾਂ ਧੋਣੇ ਤਾਂ ਪੈ ਨਾ ਦਿਲ ਨਹੀਂ ਕਰਨ ਦਿਆ ਕੋਈ ਕੰਮ ਕਰੋ ਨਾ ਦਿਲ ਨਹੀਂ ਕਰਨ ਦਿਆ ਇੰਨੀ ਗਰਮੀ ਜੇਕਰ ਤਾਂ ਪੱਖਾ ਲੱਗਦਾ ਫਿਰ ਸੁੱਤੀ ਨੂੰ ਮਾਸਕ ਨਾ ਰਾਤ ਨੂੰ ਇੰਨੀ ਤਰਫੀ ਲੱਗਦੀ ਹੈ ਸਕੂਨ ਜਾਣ ਨੂੰ ਹੈ ਨਹੀਂ ਯਾਨੀ ਕਿ ਜੇ ਅੰਦਰ ਸੋਵੋ ਤਾਂ ਗਰਮੀ ਬਾਹਰ ਸੋਵੋ ਤਾਂ ਡਾਕਟਰ ਸਾਹਿਬ ਆ ਜਾਂਦੇ ਪਰ ਮਤਲਬ ਕੌਣ ਡਾਕਟਰ ਠੀਕ ਮੱਛਰ ਆ ਜਾਂਦੇ ਜਿਹਨੇ ਮੱਖੀਆਂ ਹੁੰਦੀਆਂ ਨੇ ਅੱਲਾ ਅੱਲਾ ਕੀ ਕਰੀਏ ਤਾਂ ਹੁਣ ਆਪਾਂ ਹੱਥਾਂ ਧੋਣਾ ਤੇ ਧੋਵਾਂਗੇ ਦੁਪੱਟਾ ਦੁਪੱਟਾ ਬੱਟਾ ਖਾ ਇੰਨੇ ਗੰਦੇ ਨਹੀਂ ਹੁੰਦੇ ਸਾਫ ਹੋ ਜਾਂਦੇ ਛੇਤੀ ਮਾਰ ਦਿੱਤਾ ਕੋਈ ਸੱਜਣ ਅੱਖਾਂ ਤੋਂ ਦੂਰ ਹੋਇਆ ਇੱਕ ਸ਼ੀਸ਼ਾ ਲਿਆ ਸੀ ਯਾਰ ਵੇਖਣ ਲਈ ਉਹ ਵੀ ਜ਼ਮੀਨ ਤੇ ਡਿੱਗ ਕੇ ਚੂਰ ਹੋਇਆ ਬੁੱਲਿਆ ਨੱਚ ਕੇ ਯਾਰ ਹਰ ਕੋਈ ਮਨਾ ਲੈਂਦਾ ਨੱਚ ਕੇ ਯਾਰ ਹਰ ਕੋਈ ਮਨਾ ਲੈਂਦਾ ਸਾਡਾ ਰੋਣਾ ਵੀ ਮਨਜ਼ੂਰ ਨਾ ਹੋਇਆ ਠੀਕ ਆ ਉਹ ਗੱਲ ਆ ਸਾਡਾ ਰੋਇਆ ਮਨਜ਼ੂਰ ਵੀ ਨਾ ਹੋਇਆ ਚੱਲ ਮੈਂ ਕੱਪੜੇ ਮਿਲ ਜਾਂਦੀ ਹਾਂ ਤੂੰ ਸੜ ਗਿਆ
और जो मेरा नया चैनल है ना सब वालों सपोर्ट याद करो सपोर्ट बहुत जरूरत है उन्हें ज़्यादा ज़्यादा शेयर करो सब्सक्राइब करो लाइक करो उन्हें शेयर करो तो फटाफट उन्होंने ना कामयाब करो जिस तरह ऐसे चैनल बची ना इसे तरह उन्हें देखो
ਨਹੀਂ ਦੋਸਤੋ ਅਜ਼ਾਨ ਦਾ ਟਾਈਮ ਹੋ ਗਿਆ ਅਤੇ ਆਪਾਂ ਆਪਣਾ ਕੰਮ ਸਟਾਰਟ ਕੱਪੜੇ ਪਾ ਲਈਏ ਅਤੇ ਅੱਜ ਦਾ ਵਲੋਗ ਤੁਹਾਨੂੰ ਕੈਸਾ ਲੱਗਾ ਸਾਡਾ ਕਮੈਂਟ ਜ਼ਰੂਰ ਦੱਸਿਓ, ਲਾਈਕ ਕਮੈਂਟ ਕਰਨਾ ਭੁੱਲਣਾ ਨਾ ਅਤੇ ਜ਼ਿਆਦਾ ਤੋਂ ਜ਼ਿਆਦਾ ਮੇਰੇ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਦੁਆਵਾਂ ਯਾਰ ਕੈਸਾ ਬਾਅਦ ਚੋਣ ਦੋ ਜ਼ਿਆਦਾ।